ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਅਲਬਰਟਾ ਤੋਂ ਸਾਬਕਾ ਲਿਬਰਲ ਡਿਪਟੀ ਪ੍ਰਧਾਨ ਮੰਤਰੀ ਐਨੇ ਮੈਕਲੈਨਨ ਅਤੇ ਫਰਾਂਸ ਦੀ ਕੈਨੇਡਾ ਦੀ ਸਫੀਰ ਕਿਊਬੈਕ ਵਾਸੀ ਇਸਾਬੈਲ ਹੁਡੌਨ ਨੂੰ ਆਪਣੀ ਦੂਜੀ ਪਾਰੀ ਦੀ ਸ਼ੁਰੂਆਤ ਲਈ ਆਪਣੀ ਟੀਮ ਵਿੱਚ ਸ਼ਾਮਲ ਕਰਨ ਦਾ ਮਨ ਬਣਾਇਆ ਗਿਆ। ਇਹ ਤਬਦੀਲੀ ਉਨੀ ਨਹੀਂ ਹੈ ਜਿੰਨੀ ਕਿ ਕਿਸੇ ਹੋਰ ਪਾਰਟੀ ਵੱਲੋਂ ਨਵੀਂ ਸਰਕਾਰ ਬਣਾਏ ਜਾਣ ਸਮੇਂ ਹੋ ਸਕਦੀ ਸੀ। ਟਰੂਡੋ ਨੂੰ ਅਜੇ ਵੀ ਕੈਬਨਿਟ ਨਿਯੁਕਤੀਆਂ ਤੋਂ ਲੈ ਕੇ ਕਿਹੜੇ ਵਿਅਕਤੀ ਨੂੰ ਕਿਹੜਾ ਵਿਭਾਗ ਦਿੱਤਾ ਜਾਣਾ ਆਦਿ ਬਾਰੇ ਫੈਸਲੇ ਕਰਨੇ ਹਨ ਅਤੇ ਇਹ ਹਿਸਾਬ ਲਗਾਉਣਾ ਕਿ ਅਲਬਰਟਾ ਤੇ ਸਸਕੈਚੇਵਨ ਵਿੱਚ ਲਿਬਰਲਜ਼ ਨੂੰ ਕਿਸੇ ਨੇ ਵੀ ਜਿੱਤ ਨਹੀਂ ਦਿੱਤੀ ਤੇ ਇਸ ਲਈ ਅਜਿਹਾ ਕੀ ਕੀਤਾ ਜਾਵੇ ਕਿ ਉਹਨਾਂ ਦੀ ਘੱਟ ਗਿਣਤੀ ਸਰਕਾਰ ਸਾਰਿਆਂ ਨੂੰ ਖੁਸ਼ ਰੱਖ ਸਕੇ ਅਤੇ ਕੰਮ ਵੀ ਸਹਿਜ ਸੁਭਾਅ ਚੱਲਿਆ ਜਾਵੇ। ਅਲਬਰਟਾ ਦੇ ਕਿਊਬੈਕ ਨਾਲ ਸੰਬੰਧ ਰੱਖਣ ਵਾਲੇ ਇਹਨਾਂ ਦੋਹਾਂ ਮਹਿਲਾਵਾਂ ਤੋਂ ਸਲਾਹ ਲੈਣ ਤੋਂ ਭਾਵ ਹੈ ਕਿ ਟਰੂਡੋ ਖੇਤਰੀ ਪਾੜੇ ਨੂੰ ਖਤਮ ਕਰਨ ਲਈ ਕਦਮ ਅੱਗੇ ਵਧਾ ਰਹੇ ਹਨ। ਮੈਕਲੈਨਨ ਨੂੰ ਘੱਟ ਗਿਣਤੀ ਸਰਕਾਰਾਂ ਨਾਲ ਕੰਮ ਕਰਨ ਦਾ ਤਜਰਬਾ ਤੇ ਉਸ ਨੂੰ ਪਿਛਲੇ 4 ਸਾਲਾਂ ਵਿੱਚ ਲਿਬਰਲਜ਼ ਵੱਲੋਂ ਘੱਟ ਹੀ ਯਾਦ ਕੀਤਾ ਗਿਆ। ਪਹਿਲਾਂ ਉਸ ਨੂੰ ਫੈਡਰਲ ਮੈਰੀਜੁਆਨਾ ਲੀਗਲਾਈਜੇਸ਼ਨ ਟਾਸਕ ਫੋਰਸ ਦੀ ਚੇਅਰ ਵਜੋਂ ਨਿਯੁਕਤ ਕੀਤਾ ਗਿਆ ਸੀ ਤੇ ਫਿਰ ਐਸਐਨਸੀ ਲਵਲਿਨ ਮਾਮਲੇ ਨਾਲ ਜੁੜੇ ਮੁੱਦਿਆਂ ਦੇ ਕੁਝ ਪੱਖਾਂ ਨੂੰ ਪਰਖਣ ਲਈ ਵਿਸ਼ੇਸ਼ ਸਲਾਹਕਾਰ ਵਜੋਂ ਨਿਯੁਕਤ ਕੀਤਾ ਗਿਆ ਸੀ। ਇੱਥੋਂ ਤੱਕ ਕਿ ਨਿਆਂ ਮੰਤਰੀ ਤੇ ਅਟਾਰਨੀ ਜਨਰਲ ਦੀਆਂ ਭੂਮਿਕਾਵਾਂ ਨੂੰ ਵੱਖ-ਵੱਖ ਕਰਨ ਦੇ ਮੁੱਦੇ ਉੱਤੇ ਵੀ ਉਸੇ ਦੀ ਰਾਏ ਲਈ ਗਈ ਸੀ। ਹੁਡੌਨ ਨੂੰ 2017 ਵਿੱਚ ਫਰਾਂਸ ਵਿੱਚ ਡਿਪਲੋਮੈਟਿਕ ਅਹੁਦੇ ਉੱਤੇ ਨਿਯੁਕਤ ਕੀਤਾ ਗਿਆ ਅਤੇ ਇਸ ਤੋਂ ਪਹਿਲਾਂ ਉਹ ਸਨ ਲਾਈਫ ਫਾਈਨੈਂਸ਼ੀਅਲ ਕਿਊਬੈਕ ਦੀ ਐਗਜ਼ੀਕਿਊਟਿਵ ਚੇਅਰ ਸੀ। ਇਸ ਤੋਂ ਇਲਾਵਾ ਉਹ ਬੋਰਡ ਆਫ ਟ੍ਰੇਡ ਆਫ ਮੈਟਰੋਪੋਲੀਟਨ ਮੌਂਟਰੀਅਲ ਦੀ ਪ੍ਰੈਜ਼ੀਡੈਂਟ ਅਤੇ ਚੀਫ ਐਗਜ਼ੀਕਿਊਟਿਵ ਆਫਿਸਰ ਵੀ ਰਹਿ ਚੁੱਕੀ ਹੈ। ਪਾਰਟੀ ਕਾਕਸ ਦੇ ਕੁਝ ਮੈਂਬਰ ਇਸ ਹਫ਼ਤੇ ਮੀਟਿੰਗਸ ਉੱਤੇ ਹਾਊਸ ਆਫ ਕਾਮਨਸ ਓਰੀਐਂਟੇਸ਼ਨ ਸੈਸ਼ਨ ਲਈ ਟਾਊਨ ਵਿੱਚ ਹਨ। 98 ਨਵੇਂ ਐਮਪੀਜ਼ ਹਨ ਜਿਨ੍ਹਾਂ ਨੇ 21 ਅਕਤੂਬਰ ਨੂੰ ਹੋਈਆਂ ਫੈਡਰਲ ਚੋਣਾਂ ਵਿੱਚ ਸੀਟਾਂ ਜਿੱਤੀਆਂ ਨੇ। 8 ਅਜਿਹੇ ਹਨ ਜਿਹੜੇ ਹਾਰਨ ਜਾਂ ਫੈਡਰਲ ਸਿਆਸਤ ਤੋਂ ਪਾਸੇ ਹੋਣ ਤੋਂ ਬਾਅਦ ਮੁੜ ਪਾਰਲੀਮੈਂਟ ਹਿੱਲ ਪਰਤ ਰਹੇ ਹਨ। ਇਸ ਦੌਰਾਨ ਟਰੂਡੋ ਨੇ ਗਵਰਨਰ ਜਨਰਲ ਜੂਲੀ ਪੇਟ ਦੇ ਨਾਲ ਮੁਲਾਕਾਤ ਕਰਕੇ ਸਰਕਾਰ ਬਣਾਉਣ ਦਾ ਆਪਣਾ ਦਾਅਵਾ ਪੇਸ਼ ਕੀਤਾ। ਫੈਡਰਲ ਚੋਣਾਂ ਵਾਲੀ ਰਾਤ ਲਿਬਰਲਜ਼ ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਸਨ ਪਰ ਇਸ ਦੇ ਬਾਵਜੂਦ 13 ਸੀਟਾਂ ਦੇ ਫਰਕ ਨਾਲ ਉਹ ਬਹੁਮਤ ਹਾਸਲ ਕਰਨ ਤੋਂ ਵਾਂਝੇ ਰਹਿ ਗਏ। 20 ਨਵੰਬਰ ਨੂੰ ਟਰੂਡੋ ਆਪਣੇ ਮੰਤਰੀ ਮੰਡਲ ਸਮੇਤ ਸਹੁੰ ਚੁੱਕਣਗੇ। ਉਧਰ ਓਨਟਾਰੀਓ ਦੇ ਸਾਬਕਾ ਲਿਬਰਲ ਬੈਕਬੈਂਚਰ ਦਾ ਕਹਿਣਾ ਹੈ ਕਿ ਉਹ ਪਾਰਟੀ ਦੀ ਲੀਡਰਸ਼ਿਪ ਦੌੜ ਵਿੱਚ ਹਿੱਸਾ ਨਹੀਂ ਲਵੇਗਾ। ਅਗਲੇ 5 ਦਿਨਾਂ ਵਿੱਚ ਹੀ ਉਸ ਵੱਲੋਂ ਇਸ ਦੌੜ ਵਿੱਚ ਹਿੱਸਾ ਲੈਣ ਲਈ ਦਿਲਚਸਪੀ ਦਿਖਾਈ ਗਈ ਸੀ। ਪਿਛਲੇ 4 ਸਾਲਾਂ ਤੋਂ ਟੋਰਾਂਟੋ ਦੇ ਬੀਚਜ਼ ਈਸਟ ਯਾਰਕ ਹਲਕੇ ਦੀ ਨੁਮਾਇੰਦਗੀ ਕਰ ਰਹੇ ਆਰਥਰ ਪੌਟਸ ਨੇ ਰਸਮੀ ਤੌਰ ਉੱਤੇ ਲੀਡਰਸ਼ਿਪ ਦੌੜ ਵਿੱਚ ਸ਼ਾਮਿਲ ਹੋਣ ਲਈ ਰੱਖੇ ਇਵੈਂਟ ਨੂੰ ਰੱਦ ਕਰ ਦਿੱਤਾ। ਪੌਟਸ ਨੇ ਆਖਿਆ ਕਿ ਇਸ ਦੌੜ ਲਈ ਮੁਸ਼ਕਿਲ ਨਿਯਮਾਂ ਦੇ ਚੱਲਦਿਆਂ ਬਣੇ ਹਾਲਾਤ ਕਾਰਨ ਉਹ ਇਸ ਦੌੜ ਵਿੱਚ ਦਾਖਲ ਨਹੀਂ ਹੋਵੇਗਾ। ਪੌਟਸ ਨੇ ਆਖਿਆ ਕਿ ਹੁਣ ਉਹ ਆਪਣਾ ਸਮਰਥਨ ਸਾਬਕਾ ਕੈਬਨਿਟ ਮੰਤਰੀ ਮਾਈਕਲ ਕੋਟੀਓ ਨੂੰ ਦੇਣਗੇ ਜਿਹੜੇ ਸਾਬਕਾ ਆਗੂ ਕੈਥਰੀਨ ਵਿਨ ਦੀ ਥਾਂ ਲੈਣ ਲਈ ਇਸ ਦੌੜ ਵਿੱਚ ਹਿੱਸਾ ਲੈਣਗੇ। ਸਾਬਕਾ ਕੈਬਨਿਟ ਮੰਤਰੀ ਸਟੀਵਨ ਡੈਲ ਡੂਕਾ ਅਤੇ ਮਿਜ਼ੀ ਹੰਟਰ ਤੋਂ ਇਲਾਵਾ ਕੇਟ ਗ੍ਰਾਹਮ ਅਤੇ ਐਲਵਿਨ ਤੇਜ਼ੋ ਵੀ ਇਸ ਦੌੜ ਵਿੱਚ ਸ਼ਾਮਿਲ ਹਨ। ਫੈਡਰਲ ਚੋਣਾਂ ਤੋਂ ਬਾਅਦ ਬੈਂਕ ਆਫ ਕੈਨੇਡਾ ਵੱਲੋਂ ਪਹਿਲੀ ਵਾਰ ਆਪਣੀਆਂ ਵਿਆਜ ਦਰਾਂ ਦੇ ਸਬੰਧ ਵਿੱਚ ਅੱਜ ਐਲਾਨ ਕੀਤਾ ਗਿਆ। ਸੈਂਟਰਲ ਬੈਂਕ ਆਪਣੀਆਂ ਵਿਆਜ ਦਰਾਂ 1.75% ਹੀ ਰਹਿਣ ਦੇਵੇਗਾ। ਇਹ ਪਿਛਲੇ 1 ਸਾਲ ਤੋਂ ਵੀ ਵੱਧ ਸਮੇਂ ਤੋਂ ਇੱਥੇ ਹੀ ਟਿਕਿਆ ਹੋਇਆ। ਮਾਰਕੀਟ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਆਉਣ ਵਾਲੇ ਮਹੀਨਿਆਂ ਵਿੱਚ ਕੀ ਹੋ ਸਕਦਾ ਹੈ। ਇਸ ਤੋਂ ਇਲਾਵਾ ਕੈਨੇਡੀਅਨ ਅਤੇ ਗਲੋਬਲ ਅਰਥਚਾਰਿਆਂ ਬਾਰੇ ਗਵਰਨਰ ਸਟੀਫਨ ਪਾਵਲਜ਼ ਦਾ ਨਜ਼ਰੀਆ ਵੀ ਧਿਆਨ ਵਿੱਚ ਰੱਖਿਆ ਗਿਆ। ਕੈਨੇਡਾ ਦੇ ਇਸ ਫੈਸਲੇ ਪਿੱਛੇ ਰੁਜ਼ਗਾਰ ਅਤੇ ਭੱਤਿਆਂ ਵਿੱਚ ਆਈ ਮਜ਼ਬੂਤੀ ਵਰਗੇ ਸੰਕੇਤ ਮੁੱਖ ਤੌਰ ਉੱਤੇ ਜ਼ਿੰਮੇਵਾਰ ਹਨ। BMO ਦੇ ਚੀਫ ਇਕਨੋਮਿਸਟ ਡਗਲਸ ਪੋਰਟਰ ਨੇ ਪਿੱਛੇ ਜਿਹੇ ਦਿੱਤੀ ਆਪਣੀ ਰਿਪੋਰਟ ਵਿੱਚ ਆਖਿਆ ਕਿ ਬੈਂਕ ਆਫ ਕੈਨੇਡਾ ਅਤੇ US ਫੈਡਰਲ ਰਿਜ਼ਰਵ ਵੱਲੋਂ ਵਿਆਜ ਦਰਾਂ ਸੰਬੰਧੀ ਸਾਲ 2000 ਤੋਂ ਬਾਅਦ ਪਹਿਲੀ ਵਾਰੀ ਇੱਕੋ ਦਿਨ ਇਹ ਫੈਸਲਾ ਲਿਆ ਗਿਆ। ਉਹਨਾਂ ਆਖਿਆ ਕਿ ਬਹੁਤ ਸਾਰੇ ਮਾਹਿਰਾਂ ਦਾ ਮੰਨਣਾ ਹੈ ਕਿ ਬੈਂਕ ਆਫ ਕੈਨੇਡਾ ਬਹੁਤਾ ਚਿਰ ਆਪਣੀਆਂ ਵਿਆਜ ਦਰਾਂ ਇਸ ਪੱਧਰ ਉੱਤੇ ਬਰਕਰਾਰ ਨਹੀਂ ਰੱਖ ਸਕੇਗਾ। Not surprisingly, the worsening global situation was the primary issue. Economic forecasts have been marked down further in most countries, largely as a consequence of the escalation of trade actions and uncertainty around what may be next. Heightened uncertainty about future trade policies is directly reducing business investment, and there is a risk that this will spread to households as well. Now, these consequences can be buffered through easier monetary policy, and many central banks have recently eased in response. However, we need to remember that tariffs and trade restrictions will work over time to permanently reduce potential output everywhere, while raising the prices of consumer goods, a stagflationary scenario. Monetary policy can only do so much about these elements of the shock. In today's updated projections, we are forecasting both exports and business investment to contract in the second half of this year,
and to recover only moderately in the next 2 years. We can see a wide range of indicators pointing to these effects in manufacturing, in mining, in rail transportation, in our Business Outlook survey, and in the quarterly reports of bellwether global companies. While we've had these secondary effects in our forecast for some time and have increased them in our latest projection, these are mostly judgment-based, and the situation could worsen. Accordingly, we present a deeper analysis of this downside risk in today's MPR in Box 3. Now let me just note that the biggest effect for Canada of a more negative global growth scenario would be a steeper drop in commodity prices and, as in 2015, a significant depreciation of the Canadian dollar. In contrast to these adverse global developments, the Canadian economy is demonstrating resilience overall. So it's with this context in mind that Governing Council considered whether the downside risks to the Canadian economy were sufficient at this time to warrant a more accommodative monetary policy as a form of insurance against those risks. And we concluded that they were not. In this setting, we discussed whether such insurance may come at a cost in the form of higher financial vulnerabilities and possible consequences for the economy and inflation in the future. Now, we agreed that the new mortgage rules in place limit this cost, but the situation will require continuous monitoring. Moreover, the fact that inflation has been on target and is projected to remain near target means that we can weigh the upside and the downside risks to inflation more symmetrically.